हेलो दोस्तों, मोस्ट वेलकम पंजाबी दे 32 पार्ट दे विच। ठीक है, 32nd लेक्चर है अज। तो अपना इन्दे विच अज आपां की करांगे युगां मुताबिक पंजाबी सभ्याचार। जिवें तुहानू पता है कि पंजाबी सभ्याचार दा टॉपिक चल रहा, आपां थोड़ा जिहा इतिहास बारे गल कीती सी। जिहड़े इदू पहलां 31 लेक्चर हैगा सीगा, तां अज आपां गल करांगे युगां दे मुताबिक जिहड़ा पंजाबी दा सभ्याचार है, ओह कि पंजाबियां दा सभ्याचार है जिहड़ा ओह किस तरह दा रहा। ठीक है, इन्दे विच आपां 3 युगां बारे, मेन युग है जिहड़े अपने, उन्हां बारे गल करांगे। थोनू मैं एक चीज़ क्लीयर कर देना चाहना, वीडियो स्टार्ट करन तो पहला उस दिन भी कहा कि जेडे बच्चे दे विच पेशेंस हैगी है, ठीक है, उही बच्चा जेड़ा इनू ध्यान नाल सुन के ते समझ पाऊगा। बाकी बच्चे जेड़े चाहते हैं कि असी सिर्फ MCQ तो लर्न करिए, तो वीडियो शायद वह बच्चे ना चंगी तरह कर पान। तो तुसी बस मेरे कहने का मतलब यही है कि ध्यान नाल समझो टॉपिक अपना। थोनू पहला भी कहा कि 10 से 15 दिन चलता रहना, इन्ना ज़्यादा लेंथी टॉपिक है ये। तो हुण अगली वीडियो दे विच 30 MCQ करांगे। ठीक है, जेड़ा अपना लेक्चर 33 होगा उन्दे विच 30 MCQ करांगे। ठीक है, हुण ज़्यादा मैं थोनू पता है कि बोर नहीं करता होंदा, हुण जे आपां 2 एक्सप्लेनेशन वाले पार्ट कर ले तो आपां 33rd पार्ट करांगे आपां MCQ दा। तो तैयार रहो, तां ही थोनू कहा ध्यान नाल सुन लियो, तां जो जिहड़ा टेस्ट लवांगे उन्दे विच तुहाडी परफॉर्मेंस जिहड़ी उह बहुत वधिया होवे। तां आपां शुरू करदे हां। पहला युग अपना किहड़ा? आदिकालीन युग। ठीक है, आदिकालीन युग दे विच आपां गल करांगे, ध्यान नाल समझ लियो। बस पंजाबी सभ्याचार दे रूप धारण शुरू करन दा समा लगभग उही है जदों पंजाबी भाषा ने रूप धारना शुरू किया सी। जिहड़ा कि पंजाबी सभ्याचार ने रूप धारण दा समा जे पुछया जावे तां उही है जदों पंजाबी भाषा ने अपना रूप धारना शुरू किया सी। तां इह समा किहड़ा मन्निया जांदा? आपां पहलां भी क्वेश्चन किया होया 9वीं से 12वीं सदी दे विच। ठीक है, तो यह भी आपां केला किया सी कि पंजाबी भाषा कदों अपनी जिहड़ी प्रचलित सी 9वीं से 10वीं सदी दे विच स्टार्ट हो गई सी। ठीक है, तो 9वीं से 12वीं सदी का वो समा सी जदों पंजाबी सभ्याचार ने रूप धारना शुरू कर लिया सी। तो नैक्सट चलते आपां सप्त सिंधु के नां नाल जानी जाती अति विकसित शहरी सभ्यता भी इस धरती उत्ते सिरजी गई। किहड़ी धरती उत्ते सिरजी गई? ठीक है, तो सप्त सिंधु सी जिहड़ी, जिहड़े सप्त सिंधु सीगी और जिहड़ी विकसित, बहुत ज़्यादा विकसित जिहड़ी शहरी सभ्यता मन्निया जांदा सी उहनू, वह भी इसे धरती ते सिरजी गई सी। ठीक है, सप्त सिंधु के प्राचीन नमूने किहड़े किहड़े? अपने कोले मोहनजोदड़ो, हड़प्पा, संगर अते डोलबाहा आदि थावां तों कीती खुदाई तों प्राप्त होंगे है। जे पूछा जाए कि सप्त सिंधु के प्राचीन नमूने किहड़े किहड़े थावां तों प्राप्त होंगे है, तो इन्हां मेन थावां दे तुसीं नाम लिख सकते हो, तो या इन्हां मेन थावां दे विच्चों एक ऑप्शन आ सकती है, तो उहदा तुसीं की है आंसर करना है। ठीक है, कि ए ली ऑप्शन राइट अपनी। चलो नैक्सट चलते हैं आपां, इस नूं हड़प्पा सभ्याचार भी कहा जाता है। ठीक है, हड़प्पा सभ्याचार पता लग गया कि किहड़ा क्या किहनूं कहा जाता है, वैरी गुड। नैक्सट चलते हैं आपां, आर्या लोगों ने लगभग 1500 से 3000 ईस्वी पूर्व के समय में इस खिते प्रवेश किया। तो इन की गल की गई है कि जेडे आर्या लोग से 1500 से 3000 ईस्वी पूर्व के इस खिते प्रवेश किया उन्होंने। ठीक है, नैक्सट चलते अपन, ओह वक् वक् समय वक् वक् टोलिया के रूप में आए। इस दौर पंजाब एक चीज़ थोनू मैं पहला भी पुराने कराई सी, थोनू मैं पूरा करने तो पहला दस दिना कि पंजाब दे विच वक् वक् धर्मां जातां दे लोग जिहड़े आए ते अपना जिहड़ा निशान छड्ड गए, या उन्हां दे विच्चों कुछ कु चले गए, या कुछ कु कह लो लड़ाइयां दे विच रह गए, तो कुछ कु जिहड़े पंजाब दे वसनीक बन गए सी। ठीक है, तां करके जिहड़ा पंजाबी सभ्याचार उहनू मिश्रित सभ्याचार भी कहा जांदा। तां उही लाइन बारे इत्थे गल की गई है कि जिहड़े ओह लोग सी आर्या लोग सीगे ओह की है वक् वक् समयां विच आए सी ते वक् वक् टोले बना के आए सीगे। इस दौर विच पंजाब दे इस खिते विच आर्या सभ्याचार का आरंभ हुंदा है जिस ने संसार नूं सभ्याचारक पक्षों महान योगदान दिता। ठीक है, जदों इहदा इस दौर का आरंभ होया तां उहनें की कीता, किहड़े सभ्याचारक पक्षों महान योगदान दिता? किनू? संसार नूं। ठीक है, क्लीयर हो रहा सारे बच्चों नूं? तां इह सी अपना किहड़ा सीगा अपने कोले आदिकालीन युग। ठीक है, जिहड़ा अपना काफ़ी जिहड़ा स्टार्टिंग दे युग मन्निया जांदा अपने कोल 9वीं 10वीं ईस्वी दा, या कह लो 9वीं 10वीं सदी का युग मन्निया जाता। ठीक है, तो चलो अगे चलते हैं आपां मध्यकालीन, जिहड़ा मिडल विचालड़ा जिन्हों कह दें आपां पंजाबी दे विच। इहदे विच की है, पंजाबी सभ्याचार दे विकास का एक पड़ा मुसलमानी हमलियां नाल शुरू हुंदा है। एक पड़ा पहलां किहड़ियां नाल शुरू हुंदा? एक हुंदा अपना आर्या लोग जदों इत्थे आंदे है। ठीक है, आर्या लोग इत्थे आंदे है जदों वसनीक बन जांदे है,
ਤਾਂ ਉਹਨਾਂ ਨੇ ਸੱਭਿਆਚਾਰ ਦਾ ਜਿਹੜਾ ਆਰੰਭ ਕਰਤਾ ਸੀ। ਤਾਂ ਹੁਣ ਸੈਕਿੰਡ ਆਪਣੇ ਕੋਲ ਕੀ ਹੈ, ਪੰਜਾਬੀ ਸੱਭਿਆਚਾਰ ਦੇ ਵਿਕਾਸ ਦਾ ਇੱਕ ਪੜਾ ਇੱਕ ਇਹ ਹੈ ਕਿ ਮੁਸਲਮਾਨੀ ਹਮਲਿਆਂ ਨਾਲ ਸ਼ੁਰੂ ਹੋ ਜਾਂਦਾ, ਜਿਸ ਦਾ ਆਰੰਭ ਕਿੱਥੋਂ ਹੁੰਦਾ, 712 ਈਸਵੀ ਵਿੱਚ। ਇਸ ਮੋਸਟ ਇੰਪੋਰਟੈਂਟ ਕੁਸਚਨ ਹੈ, ਠੀਕ ਹੈ, ਇਹ ਆਈ ਥਿੰਕ 99% ਪੁੱਛਿਆ ਹੀ ਜਾਊਗਾ ਐਗਜ਼ਾਮ ਦੇ ਵਿੱਚ। ਇੱਕ ਜਿਹੜਾ ਇਹ ਪੜਾ ਉਹਦਾ ਵਿੱਚ ਮੁਸਲਮਾਨ ਨੇ ਜਿਹੜਾ ਸੱਭਿਆਚਾਰ, ਪੰਜਾਬੀ ਸੱਭਿਆਚਾਰ ਦੇ ਵਿੱਚ ਮੁਸਲਮਾਨ ਹਮਲਿਆਂ ਦੇ ਨਾਲ ਪੜਾ ਕਿੰਨੀ ਈਸਵੀ ਨੂੰ ਸ਼ੁਰੂ ਹੁੰਦਾ, 712 ਈਸਵੀ। ਅਤੇ ਉਦੋਂ ਬਾਅਦ ਨਾਮ ਦਿੱਤਾ ਹੋਇਆ ਜੀ, ਇੱਕ ਮੁਹੰਮਦ ਬਿਨ ਕਾਸਿਮ ਦੇ ਹਮਲੇ ਨੇ ਕੀਤਾ, ਠੀਕ ਹੈ, ਕਿਸ ਦੇ ਹਮਲੇ ਨੇ ਕੀਤਾ ਸੀ ਇਹਦਾ ਆਰੰਭ, ਮੁਹੰਮਦ ਬਿਨ ਕਾਸਿਮ। ਦੇਖੋ ਦੋ MCQ ਬੰਦੇ ਆ, ਮੋਸਟ ਇੰਪੋਰਟੈਂਟ। ਨੈਕਸਟ, ਸੱਤ ਸੰਧੀਆਂ ਦੇ ਲਗਾਤਾਰ ਹਮਲਿਆਂ ਦੌਰਾਨ ਮੁਸਲਮਾਨੀ ਰਾਜ ਸਥਾਪਿਤ ਹੁੰਦੇ ਰਹੇ, ਜਿਹੜੀਆਂ ਸੱਤ ਸੰਧੀਆਂ ਇਹਨਾਂ ਦੀਆਂ ਸੀਗੀਆਂ, ਠੀਕ ਹੈ, ਸੱਤ ਸਦੀਆਂ ਵਿੱਚ ਕੀ ਹੈ, ਮੁਸਲਮਾਨ ਲਗਾਤਾਰ ਆਪਣੇ ਹਮਲੇ ਕਰਦੇ ਰਹੇ, ਇਹਨਾਂ ਨੇ ਆਪਣਾ ਰਾਜ ਕਾਇਮ ਕਰ ਲਿਆ। ਤਾਂ ਜਿਹੜਾ ਉਹ ਰਾਜ ਸੀ, ਜਿਹੜੀ ਉਹਦੀ ਜਮ੍ਹਾਂ ਕਹਿ ਲਓ ਸਿਖਰ 'ਤੇ ਪਹੁੰਚ ਗਿਆ ਸੀ, ਤਾਂ ਉਹ ਕਿਹੜੇ ਵੰਸ਼ ਵਿੱਚ ਪਹੁੰਚਿਆ ਸੀਗਾ, ਦੱਸੋ ਮੈਨੂੰ। ਆਪਾਂ ਪਹਿਲਾਂ ਵੀ ਕੀਤਾ ਹੋਇਆ, ਤਾਂ ਉਹਨੂੰ ਕੀ ਕਿਹਾ ਜਾਂਦਾ, ਮੁਗਲ ਰਾਜ, ਠੀਕ ਹੈ, ਜਿਹੜਾ ਕਿ ਸਿਖਰ 'ਤੇ ਪਹੁੰਚ ਚੁੱਕਿਆ ਸੀ ਸੱਤ ਸਦੀਆਂ ਦੇ ਵਿੱਚ, ਜਦੋਂ ਮੁਸਲਮਾਨ ਹਮਲੇ ਕਰਦੇ ਰਹੇ ਸੀਗੇ। ਤਾਂ ਉਹਦੀ ਸਿਖਰ ਕੀ ਸੀਗੀ ਆਪਣੇ ਕੋਲ, ਉਹਦੀ ਸਿਖਰ ਸੀ ਮੁਗਲ ਰਾਜ ਦੀ, ਠੀਕ ਹੈ। ਨੈਕਸਟ ਆਪਾਂ ਚੱਲਦੇ ਹਾਂ, ਨੈਕਸਟ ਆਪਣੇ ਕੋਲ ਹੈਗਾ, ਇਸ ਦੌਰ ਵਿੱਚ ਪੰਜਾਬੀ ਸੱਭਿਆਚਾਰ ਉੱਤੇ ਸਭ ਤੋਂ ਵੱਧ ਪ੍ਰਭਾਵ ਇਸਲਾਮ ਧਰਮ ਅਤੇ ਸੱਭਿਆਚਾਰ ਦਾ ਪਿਆ। ਕਾਹਦਾ ਪ੍ਰਭਾਵ ਪਿਆ ਸੀਗਾ ਆਪਣੇ ਕੋਲ, ਕਿਉਂਕਿ ਜਦੋਂ ਹੁਣ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਆਪਣੇ ਹਮਲਾਵਰ ਆ ਰਹੇ ਸੀਗੇ, ਠੀਕ ਹੈ, ਸੱਤ ਸਦੀਆਂ ਤੱਕ ਉਹਨਾਂ ਨੇ ਇੰਨਾ ਜ਼ਿਆਦਾ ਕਬਜ਼ਾ ਕਰ ਲਿਆ ਸੀ ਜਾਂ ਆਪਣਾ ਪ੍ਰਭਾਵ ਛੱਡਤਾ ਸੀ ਕਿ ਉਹਨਾਂ ਦਾ ਜਿਹੜਾ ਕਹਿ ਲਓ ਕਾਹਦੇ 'ਤੇ ਪ੍ਰਭਾਵ ਪਿਆ, ਪੰਜਾਬੀ ਸੱਭਿਆਚਾਰ ਉੱਤੇ ਇਸਲਾਮ ਧਰਮ ਦਾ ਅਤੇ ਸੱਭਿਆਚਾਰ ਦਾ ਪਿਆ, ਠੀਕ ਹੈ। ਇਹ ਦੋ ਚੀਜ਼ਾਂ ਮੇਨ ਸੀਗੀਆਂ ਜਿਨ੍ਹਾਂ ਦਾ ਪ੍ਰਭਾਵ ਪਿਆ ਸੀ ਪੰਜਾਬੀ ਸੱਭਿਆਚਾਰ 'ਤੇ, ਕਿਹੜੇ ਆਪਣੇ ਯੁੱਗ ਦੇ ਵਿੱਚ, ਮੱਧਕਾਲੀਨ, ਠੀਕ ਹੈ, ਮੱਧਕਾਲੀਨ ਯੁੱਗ ਦੇ ਵਿੱਚ। ਵੈਰੀ ਗੁੱਡ, ਇਹ ਮੈਂ ਤੁਹਾਨੂੰ ਜਿਹੜੇ ਕੰਸੈਪਟ ਹੈ ਥੋੜ੍ਹੇ ਜਿਹੇ ਟਿਪੀਕਲ ਤਾਂ ਜ਼ਰੂਰ ਹੈਗੇ ਆ, ਕਈ ਬੱਚਿਆਂ ਨੂੰ ਕਹਿ ਲਓ ਕਿ ਦੁਬਾਰਾ ਦੇਖਣੇ ਪੈਣੇ ਆ, ਤਾਂ ਜ਼ਰੂਰ ਇੱਕ ਵਾਰ ਨਿਗਾਹ ਮਾਰ ਲਿਓ, ਪਰ ਇਹ ਥੋੜ੍ਹੇ ਜਿਹੇ ਟਿਪੀਕਲ ਹੈ। ਮੈਂ ਕੋਸ਼ਿਸ਼ ਕਰ ਰਿਹਾ ਕਿ ਤੁਹਾਨੂੰ ਸੌਖੇ ਤਰੀਕੇ ਨਾਲ ਦੱਸ ਸਕਾਂ, ਆਪਣਾ 100% ਦੇ ਸਕਾਂ, ਤਾਂ ਤੁਹਾਨੂੰ ਮੈਂ ਦੁਬਾਰਾ ਫਿਰ ਰਿਵਾਈਜ਼ ਕਰਾ ਦਿੰਦਾ। ਜਿਹੜਾ ਆਪਣਾ ਆਦਿਕਾਲੀਨ ਯੁੱਗ ਸੀਗਾ, ਠੀਕ ਹੈ, ਉਹਦੇ ਵਿੱਚ ਕੀ ਸੀਗਾ ਕਿ ਆਰੀਆ ਲੋਕਾਂ ਬਾਰੇ ਸੀਗਾ, ਕਿਵੇਂ ਉਹਨਾਂ ਨੇ ਆਪਣਾ ਪ੍ਰਭਾਵ ਛੱਡਿਆ, ਠੀਕ ਹੈ, ਪੰਜਾਬੀ ਸੱਭਿਆਚਾਰ 'ਤੇ। ਤਾਂ ਨੈਕਸਟ ਹੈ ਮੱਧਕਾਲੀਨ, ਉਹਦੇ ਵਿੱਚ ਮੱਧਕਾਲੀਨ ਦੇ ਵਿੱਚ ਆਪਣੇ ਕੋਲ ਮੁੱਖ ਕੌਣ ਸੀਗੇ, ਮੁਸਲਮਾਨ ਜਿਹੜੇ ਹਮਲੇ ਕਰਦੇ ਪਏ ਸੀਗੇ, ਕਿੰਨੀਆਂ ਸਦੀਆਂ ਤੱਕ, 7 ਸਦੀਆਂ ਤੱਕ, ਠੀਕ ਹੈ। ਉਹਨਾਂ ਦਾ ਜਿਹੜਾ ਸਿਖਰ 'ਤੇ ਪਹੁੰਚ ਗਿਆ ਸੀਗਾ ਉਹ ਕਿਹੜਾ ਸੀ, ਮੁਗਲ ਰਾਜ ਜਿਹਨੂੰ ਕਿਹਾ ਜਾਂਦਾ ਸੀ। ਤਾਂ ਇਹਨਾਂ ਦਾ ਪ੍ਰਭਾਵ ਕਿਹੜੀਆਂ ਚੀਜ਼ਾਂ ਨੇ ਛੱਡਿਆ, ਪੰਜਾਬੀ ਸੱਭਿਆਚਾਰ 'ਤੇ, ਇਸਲਾਮ ਧਰਮ 'ਤੇ, ਸੱਭਿਆਚਾਰ ਦਾ, ਠੀਕ ਹੈ। ਨੈਕਸਟ ਚੱਲਦੇ ਆਪਾਂ, ਮੱਧ ਯੁੱਗ ਵਿੱਚ ਪੰਜਾਬੀ ਸੱਭਿਆਚਾਰ ਦੇ ਇਤਿਹਾਸ ਵਿੱਚ ਇੱਕ ਨਵਾਂ ਦੌਰ। ਦੇਖੋ ਮੱਧ ਯੁੱਗ ਵਿੱਚ ਪੰਜਾਬੀ ਸੱਭਿਆਚਾਰ ਇੱਕ ਨਵਾਂ ਦੌਰ ਆਇਆ। ਨਵਾਂ ਦੌਰ ਕਿੰਦਾ ਆਇਆ, ਸ਼੍ਰੀ ਗੁਰੂ ਨਾਨਕ ਦੇਵ ਜੀ ਦੁਆਰਾ, ਠੀਕ ਹੈ, ਸਿੱਖ ਧਰਮ ਦੀ ਸਥਾਪਨਾ ਨਾਲ। ਪਤਾ ਲੱਗ ਗਿਆ ਜੀ, ਇੱਕ ਤਾਂ ਮੇਨ ਜਿਹੜਾ ਮੁੱਖ ਰੀਜ਼ਨ ਸੀਗਾ, ਜਦੋਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਮੈਂ, ਇੱਕ ਚੀਜ਼ ਕੀਤੀ ਹੋਈ ਸੀ ਕਿ ਗੁਰੂ ਨਾਨਕ ਦੇਵ ਜੀ ਸਮੇਂ ਜਿਹੜਾ ਸੰਸਾਰ ਸੀਗਾ, ਕਹਿ ਲਓ ਆਪਣਾ ਉਹਨਾਂ ਵੇਲੇ ਦਾ ਸੰਸਾਰ, ਉਹ ਕਿੰਨੇ ਭਾਗਾਂ 'ਚ ਵੰਡਿਆ ਹੋਇਆ ਸੀ, ਦੋ। ਕਿਹੜੇ ਕਿਹੜੇ ਸੀ, ਇੱਕ ਸਮਾਜ, ਠੀਕ ਹੈ, ਸਮਾਜ ਕਿੰਨੇ ਭਾਗਾਂ 'ਚ ਵੰਡਿਆ ਹੋਇਆ ਸੀ, ਦੋ। ਇੱਕ ਸੀਗਾ ਆਪਣਾ ਮੁਸਲਮਾਨ ਸਮਾਜ ਅਤੇ ਇੱਕ ਸੀ ਹਿੰਦੂ ਸਮਾਜ, ਠੀਕ ਹੈ। ਤਾਂ ਮੁਸਲਮਾਨ ਸਮਾਜ ਸੀ ਜਿਹੜਾ ਉੱਪਰ ਸੀਗਾ ਇਹਨਾਂ ਤੋਂ, ਤਾਂ ਜਿਹੜਾ ਹਿੰਦੂਆਂ ਨਾਲ ਵਿਤਕਰਾ ਤੁਹਾਨੂੰ ਪਤਾ ਹੀ ਹੈ, ਸਾਰੀਆਂ ਚੀਜ਼ਾਂ ਆਪਾਂ ਡਿਟੇਲ ਦੇ ਵਿੱਚ ਕੀਤੀਆਂ ਹੀ ਹੋਈਆਂ। ਤਾਂ ਹੁਣ ਉਦੋਂ ਬਾਅਦ ਸਾਰਾ ਕੰਸੈਪਟ ਹੁਣ ਕਲੀਅਰ ਹੋਣ ਲੱਗ ਗਿਆ ਹੋਣਾ ਸਾਰਿਆਂ ਨੂੰ। ਤਾਂ ਮੱਧਕਾਲੀਨ ਵਿੱਚ ਇੱਕ ਨਵਾਂ ਯੁੱਗ ਆਇਆ, ਕਿੰਨਾ ਦਾ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ, ਸਿੱਖ ਧਰਮ ਦੀ ਸਥਾਪਨਾ ਦੇ ਨਾਲ, ਠੀਕ ਹੈ। ਪੰਜਾਬ ਦੀ ਇਸ ਧਰਤੀ ਉੱਤੇ ਪੰਜਾਬੀ ਲੋਕਾਂ ਦੇ ਦੁੱਖਾਂ ਦਾ ਇਲਾਜ ਅਤੇ ਆਦਰਸ਼ਾਂ ਦੀ ਸਿਰਜਣਾ ਗੁਰੂ ਨਾਨਕ ਦੇਵ ਜੀ, ਗੁਰੂ ਸਾਹਿਬਾਨ ਨੇ ਲੋਕ ਪੱਖੀ ਦ੍ਰਿਸ਼ਟੀ ਤੋਂ ਕੀਤੀ। ਕਿੱਥੇ ਇੱਥੇ ਗੱਲ ਕੀ ਕੀਤੀ ਗਈ ਹੈ ਤੁਹਾਨੂੰ ਮੈਂ ਐਕਸਪਲੇਨ ਕਰ ਦਿੰਦਾ, ਕਿ ਉਹਨਾਂ ਨੇ ਲੋਕ ਪੱਖੀ ਦ੍ਰਿਸ਼ਟੀ ਤੋਂ ਉਹਨਾਂ ਦਾ ਜਿਹੜਾ ਦੁੱਖਾਂ ਦਾ ਨਿਵਾਰਨ ਕੀਤਾ। ਕਿਵੇਂ? ਉਹਨਾਂ ਨੇ ਇਹ ਨਹੀਂ ਕਿ ਆ ਕੇ ਉਹਨਾਂ ਨੇ ਆਪਣਾ ਰੱਬੀ ਰੂਪ ਦਿਖਾਇਆ, ਠੀਕ ਹੈ, ਮਤਲਬ ਜਾਦੂ ਕਰਨ ਲੱਗ ਗਏ ਆ ਕੇ, ਵੀ ਲੋਕਾਂ ਨੂੰ ਕਹਿ ਲਓ ਕਿ ਉਹ ਪਹਿਲਾਂ ਹੀ ਇੰਨੇ ਜ਼ਿਆਦਾ ਅੰਧ ਵਿਸ਼ਵਾਸ 'ਚ ਸੀਗੇ। ਜੇ ਗੁਰੂ ਨਾਨਕ ਦੇਵ ਜੀ ਵੀ ਇਹੋ ਜਿਹਾ ਜਿਹੜਾ ਸਟੈਪ ਚੁੱਕਦੇ ਜਾਂ ਇਹੋ ਜਿਹਾ ਕਦਮ ਚੁੱਕਦੇ ਕਿ ਉਹਨਾਂ ਨੂੰ ਲੋਕਾਂ ਨੂੰ ਇਸ ਹਿਸਾਬ ਨਾਲ ਆਪਣੇ ਨਾਲ ਜੋੜਦੇ, ਤਾਂ ਉਹਨਾਂ ਨੇ ਹੋਰ ਅੰਧ ਵਿਸ਼ਵਾਸ ਦੇ ਵਿੱਚ ਚਲੇ ਜਾਣਾ ਸੀ। ਤਾਂ ਉਹਨਾਂ ਨੇ ਕੀ ਕੀਤਾ, ਲੋਕਾਂ ਪੱਖੋਂ ਆਪਣੇ ਨਾਲ ਜੋੜਿਆ। ਕਿਵੇਂ? ਇੱਕ ਸਿੰਪਲ ਸਾਧੂ ਸੰਤ ਦਾ ਜਿਹੜਾ ਉਹਨਾਂ ਨੇ ਰੂਪ ਧਾਰਨ ਕਰਕੇ ਲੋਕਾਂ ਦੇ ਨਾਲ ਵਿਚਰੇ, ਉਹਨਾਂ ਦੇ ਨਾਲ ਬਹਿ ਕੇ ਕਹਿ ਲਓ ਲੰਗਰ ਛਕਿਆ, ਠੀਕ ਹੈ, ਉਹਨਾਂ ਦੇ ਨਾਲ ਰਹੇ, ਮਤਲਬ ਉਹਨਾਂ ਨੇ ਉਹਨਾਂ ਵਾਲਾ ਸਾਰਾ ਆਮ ਤੋਂ ਆਮ ਲੋਕਾਂ ਵਾਲਾ ਜੀਵਨ ਜਿਹੜਾ ਅਪਣਾ ਲਿਆ ਸੀ। ਕਲੀਅਰ ਹੋ ਰਿਹਾ ਕਿ ਮੈਂ ਤੁਹਾਨੂੰ ਸਮਝਾਉਣਾ ਚਾਹ ਰਿਹਾ? ਤਾਂ ਨੈਕਸਟ ਚੱਲਦੇ ਆਪਾਂ, ਇਸ ਜੀਵਨ ਜਿਹੜਾ ਉਹ ਲੋਕ ਪੱਖੀ ਜੀਵਨ ਸੀ ਗੁਰੂ ਨਾਨਕ ਦੇਵ ਜੀ ਦਾ, ਕੇਂਦਰੀ ਮਹੱਤਤਾ ਸਥਾਪਿਤ ਕਰਦਿਆਂ ਕਿਰਤ ਕਰਨ, ਨਾਮ ਜਪਣ ਅਤੇ ਵੰਡ ਛਕਣ, ਤੁਹਾਨੂੰ ਮੈਂ ਛੋਟੀ ਕਰ ਦਿੰਦਾ, ਦੇ ਸਰਵ ਕਲਿਆਣਕਾਰੀ ਸਮਾਜੀ
मनुखी संकल्प पेश किए। देखो मैं थोड़ा एक चीज़ दसती सी कि उन्होंने जिन्ना नीवा हो के रहना लोगों सिखाया, ठीक है, मतलब किमें जड़ा दुनिया के विचरना, तो वह तीन चीज़ा मुख रख के गए थे कि किरत करो, नाम जपो तो वंड छको। ठीक है, इन जड़िया चीज़ा ने बहुत जोड़ा बदलाव लिया लिया मेन अपने पंजाबी सभ्याचार। ठीक है, क्लीयर हो रहा सारियां। हम नैक्सट चलते आप हम इस विच होर की सी अपने को जात पात तो दूर रहना, ऊंच नीच आदि के भेदभावों छड़ के मानवी साज अते सरबत दे भले की गल की। गुरु नानक देव जी दियां जड़ियां अपनियां कह लो बोल सी उन्हां दे, ओ कोई भी नहीं भुल सकिया हजे तक कि उन्हें सिखा के गए सी अपने बच्चों सारियां। तो हुण आपां चलते हैं अगों। नैक्सट अपने को श्री गुरु अर्जन देव जी द्वारा आदि ग्रंथ जी आप कहने संपादना ने संसार साहित नूं लासानी खजाना दिता जिस विच मानवता दी मुक्ति का संदेश सी। ता एक चीज़ हुण इत्थे पहला गुरु नानक देव जी बारे गल कर रही, फिर श्री गुरु अर्जन देव जी बारे गल की कि उन्होंने आदि ग्रंथ एक एड्डी वड्डी महान जिहड़ी आपां नूं सौंप के गए वह खजाना, ठीक है, जिंदे विच की गल की गई सी मुक्ति का संदेश दिता सी उन्होंने मानवता की, ठीक है, कि किवें मुक्ति पाई जा सकती है। क्लीयर हो रहा सारे। नैक्सट आ गया अपने को श्री गुरु गोबिंद सिंह जी, ठीक है, जिन्होंने खालसे की सिरजना करके पंजाब की धरती बहुत वड्डा बदलाव लिया, जिहड़ा पंजाबी सभ्याचार एक बहुत वड्डी कह लो तब्दीली मोड़ आया जदों खालसा की सिरजना हुई। ठीक है, इस धरती नवी पिठ देती एक, ठीक है, पंजाब की धरती खालसे की सिरजना के नाल। नैक्सट चलते हैं पंजाबी सभ्याचार लई इह दौर सी जिहड़ा इस दी सुतंत्र ते मौलिक पछाण दा सुनहरी दौर कहा जाता है। तो हुण इहदे विच की कहा जाता, हुण इहदे विच दो चीज़ां मुख रखदियां अपने कोले। पहला तो मुसलमान जिहड़े हमले करदे सी अपने ते मुगल, ठीक है, जिन्हां नूं कह लो मुगल हमले सी अपने ते, फिर उहदे विच मध्यकालीन विच एक इहो जिहा मोड़ आया पंजाबी सभ्याचार विच कि श्री गुरु नानक देव जी ने अपना जिहड़ा कदम रखे, ठीक है, जिवें आपां कहिंदे मिट्टी धुंद चानण होया, तां उह जिहड़े वर्ड सी वो इस पैरे दे विच तुहानू क्लीयर हो गए सारे। तो ये चीज़ा सी जिहड़ियां अपनियां किहड़ियां सी मध्यकालीन दी। तो हुण अपना आ गया आधुनिक, हुण आपां गल करांगे आधुनिक युग दी। तुहानू मैं पहले ही कहा सी कि ये जिहड़ा टॉपिक है वो टिपिकल है, तो मैं कोशिश करूँगा तुहानू ज़्यादा तो ज़्यादा एग्जाम्पल्स दे के समझाउण दी, ठीक है, ताँ जो तुहानू पंजाबी भी सौखे वे नाल समझा सकीए। तुहानू कहा सी कि काफ़ी डीपली है, हुण अगला MCQ समझ लो, 30 MCQ दा टैसट है, तैयार रहो। नैक्सट चलते आपां पंजाबी सभ्याचार दे विकास विच अगलेरा पड़ा, अगलेरा मतलब अगला पड़ा, ठीक है, अंग्रेज़ां दी बाकी भारती समेत पंजाब उत्ते राजसी सरदारी नाल शुरू हुंदा है। देखो पहला अपने कोल की चलिया सी पड़ा, पहला आपां कीड़ी गल कीती जमा पुरातन पिछला, दूसरा मध्य वाला जिहड़े विच श्री गुरु नानक देव जी ने सिख धर्म की स्थापना की, तीसरा अपने कोल आ गया जिहड़ा आधुनिक सीगा अंग्रेज़ां ने राज कीता समेत भारत दे नाल नाल पंजाब दे उपर भी, ठीक है। तो नैक्सट अपने कोल इस नाल पंजाबी जन साधारण दा विकस रही पूंजीवा राशि आर्थिक सभ्याचारिक व्यवस्था नाल अजिहा वा पिया जिस दे दूर आदेश परिणाम निकले। देखो थोनू मैं एक चीज़ दसदा इहदे विच की गल कीती गई है, जिहड़े बच्चे कन्फ्यूज़ है कि मध्यकालीन तो जिहड़ा कह लो पंजाबी सभ्याचार विच बहुत वड्डा बदलाव आया सी, उह विचर रहा सी, ठीक है, मतलब उहदे विच वाधा हो रहा सी, बदलाव हो रहे सी, किहड़े आर्थिक पक्षों पूंजीवादी राशि पक्षों सभ्याचारिक पक्षों हर एक बदलाव हो रहा सी, मतलब वह प्लस दे विच जा रहा सी हाई, जिन्हों कह लें रेटिंग उनकी वध रही सी, पर जदों आए अपने को अंग्रेज़, ठीक है, उन्होंने राज करना शुरू किया तो उनके नाल की है अंग्रेज़ों का जिहड़ा सभ्याचार ते पंजाबी सभ्याचार इन दोवां ने दोवें की है मेल मिलाप हो गया इन्हों का, तो जिंदे नाल जिहड़ा अगे जिहड़े आपां नूं बहुत सारियां परिणाम देखने पए कि किहड़े किहड़े निकले इहदे, ठीक है, दूर अंदेशी परिणाम निकले सी इहदे कि जिहड़ा पंजाबी सभ्याचार विच काफ़ी बदलाव आ गया सी, ठीक है, जिन्हों आपां कह लें वैसटर्न, याद होवे सारे बच्चों, जिवें कह लें वैसटर्न कल्चर अडोप्ट कर लिया सी पंजाब कल्चर ने, ठीक है, वो हुण भी उहदे जिहड़े कह लो बहुत सारे आपां नूं देखण नूं मिलदे है। नैक्सट चलदे आपां जे असी हुण इन्हां प्रभावां ते पहनावां नूं खोंगीए तां दिलचस्प तत्थ उभरदे आ। तुहानूं मैं हुणे दस के हटिया कि जिहड़े बहुत सारे अपने कोल कह लो कि शो होण नूं मिलदे आ कि वैसटर्न कल्चर जिहड़ा आपां नूं शो हुंदा कदे विच पंजाबी कल्चर दे विच उहनूं खोगीए तां बहुत सारे जिहड़े दिलचस्प तत्थ बाहर आंदे आ उभर के। पंजाब दे लोक अंग्रेजी भाषा राहीं संसार साहित, ठीक है, संसार दर्शन ते संसार सभ्याचार नाल संपर्क विच आए। इहदे विच की है कि अंग्रेजी भाषा विच नाल की होया,
ਜਿਹੜੇ ਪਹਿਲਾਂ ਕਹਿ ਲਓ ਪੰਜਾਬੀ ਹੁਣ ਆਪਣੀ ਪੂਰੀ ਜਿਹੜੀ ਚਰਮ ਸੀਮਾ 'ਤੇ ਆ, ਸਿਖਰ 'ਤੇ ਆ, ਕਾਫੀ ਲੋਕ ਜਿਹੜੇ ਜਾਣਨ ਲੱਗ ਗਏ। ਪਰ ਪੰਜਾਬੀ ਕਾਹਦੇ ਨਾਲ ਅੱਗੇ ਆਏ ਸੀ? ਜਦੋਂ ਅੰਗਰੇਜ਼ ਆਏ ਉਹਨਾਂ ਨੇ ਅੰਗਰੇਜ਼ੀ ਭਾਸ਼ਾ ਸਿੱਖੀ ਤਾਂ ਜਿਹੜੇ ਵਿਚਰੇ, ਠੀਕ ਹੈ, ਆਪਾਂ ਨੂੰ ਇਹਦਾ ਕੀ ਹੈ, ਪੋਜ਼ਿਟਿਵ ਪੁਆਇੰਟ ਹੀ ਮਿਲਿਆ, ਨੈਗੇਟਿਵ ਨਹੀਂ, ਪੋਜ਼ਿਟਿਵ ਪੁਆਇੰਟ ਮਿਲਿਆ ਕਿ ਜਿਹੜੇ ਆਪਾਂ ਅੰਗਰੇਜ਼ੀ ਸਿੱਖ ਕੇ ਗੱਲਬਾਤ ਕਰਕੇ ਅੱਗੇ ਵਧੇ, ਠੀਕ ਹੈ। ਪੰਜਾਬੀ ਨੈਕਸਟ ਹੈ, ਅੰਗਰੇਜ਼ੀ ਸੱਭਿਆਚਾਰ ਨਾਲ ਉਹ ਇੱਕ ਗੁਲਾਮ ਸੱਭਿਆਚਾਰ ਨਾਲ ਸੰਪਰਕ ਵਿੱਚ ਆਏ ਸਨ, ਠੀਕ ਹੈ। ਦੇਖੋ ਇਹਦੇ ਵਿੱਚ ਕੀ ਸੀਗਾ, ਅੰਗਰੇਜ਼ੀ ਸੱਭਿਆਚਾਰ ਨਾਲ ਕੀ ਹੋਇਆ ਸੀ, ਉਹ ਇੱਕ ਗੁਲਾਮ ਸੱਭਿਆਚਾਰ ਨਾਲ ਸੰਪਰਕ ਵਿੱਚ ਆ ਗਏ ਸੀ, ਠੀਕ ਹੈ, ਜਿਸ ਦੇ ਬਹੁਤ ਉਲਟੇ ਪੁਲਟੇ ਪ੍ਰਭਾਵ ਪੈਂਦੇ ਰਹੇ। ਇੱਕ ਤਾਂ ਪੋਜ਼ਿਟਿਵ ਪੁਆਇੰਟ ਵੀ ਤੁਹਾਨੂੰ ਮੈਂ ਦੱਸਤਾ, ਹੁਣ ਨੈਗੇਟਿਵ ਪੁਆਇੰਟ ਕੀ ਆਏ ਕਿ ਜਿਹੜਾ ਜਦੋਂ ਉਹ ਅੰਗਰੇਜ਼ੀ ਸੱਭਿਆਚਾਰ ਦੇ ਵਿੱਚ ਜੁੜੇ, ਠੀਕ ਹੈ, ਤਾਂ ਉਹਦੇ ਨੈਗੇਟਿਵ ਪੁਆਇੰਟ, ਤੁਹਾਨੂੰ ਇੱਕ ਚੀਜ਼ ਤੁਹਾਨੂੰ ਮੈਂ ਦੱਸੀ ਹੋਈ ਹੈ ਕਿ ਇੱਕ ਸਿੱਕੇ ਦੇ ਆਪਣੇ ਕੀ ਹੁੰਦੇ, ਦੋ ਪਹਿਲੂ ਹੁੰਦੇ ਆ, ਇੱਕ ਚੰਗਾ ਹੁੰਦਾ, ਇੱਕ ਬੁਰਾ ਹੁੰਦਾ। ਪੋਜ਼ਿਟਿਵ ਮੈਂ ਤੁਹਾਨੂੰ ਦੱਸਤਾ, ਨੈਗੇਟਿਵ ਆਪਣੇ ਕੋਲ ਹੁਣ ਇਹ ਆ ਗਿਆ ਕਿ ਜਿਹੜੇ ਉਹ ਕੀ ਆ, ਗੁਲਾਮ ਸੱਭਿਆਚਾਰ ਦੇ ਗੁਲਾਮ ਹੋ ਗਏ ਸੀ, ਕਹਿ ਲਓ ਅੰਗਰੇਜ਼ੀ ਸੱਭਿਆਚਾਰ ਸੀਗਾ ਜਿਹੜਾ ਉਹਦੇ ਗੁਲਾਮ ਹੋ ਗਏ ਸੀਗੇ, ਤਾਂ ਸੰਪਰਕ ਵਿੱਚ ਆ ਗਏ ਸੀ ਉਹਦੇ, ਠੀਕ ਹੈ, ਮਤਲਬ ਉਹ ਚੀਜ਼ਾਂ ਅਡੋਪਟ ਕਰਨ ਲੱਗ ਗਏ ਸੀ। ਨੈਕਸਟ, ਜਿਸ ਦੇ ਬਹੁਤ ਸਾਰੇ ਉਲਟ ਪੁਲਟ ਪ੍ਰਭਾਵ ਨਿਕਲੇ। ਹੁਣ ਦੇਖੋ, ਹਾਂ ਪੱਖੀ ਪ੍ਰਭਾਵਾਂ ਨੇ ਪੰਜਾਬੀਆਂ ਦੀ ਜ਼ਿੰਦਗੀ ਵਿੱਚ ਬਹੁਤ ਚੰਗੇਰੇ ਪਰਿਵਰਤਨ ਵੀ ਲਿਆਂਦੇ। ਪੋਜ਼ਿਟਿਵ ਜਿਹੜੇ ਹਾਂ ਪੱਖੀ ਜਿਹੜੇ ਮੈਂ ਤੁਹਾਨੂੰ ਉੱਪਰ ਦੱਸਤੇ ਕਿ ਉਹ ਵਿਚਰੇ ਦੁਨੀਆ ਦੇ ਨਾਲ, ਪਰ ਨੈਕਸਟ ਕੀ ਹੈ, ਵਿਗਿਆਨਿਕ ਲੀਹਾਂ 'ਤੇ ਉਸਰ ਰਹੇ ਪੱਛਮੀ ਸੱਭਿਆਚਾਰ ਨੇ ਇਹਨਾਂ ਦੀ ਪਰੰਪਰਾਗਤ ਰਹਿਤਲ ਨੂੰ ਝੰਜੋੜ ਸਿੱਟਿਆ, ਠੀਕ ਹੈ, ਅਤੇ ਖੁੱਲ੍ਹੇਪਨ ਦਾ ਅਹਿਸਾਸ ਕਰਵਾਇਆ। ਇਹਦੇ ਵਿੱਚ ਕੀ ਹੈ ਕਿ ਜਿਹੜਾ ਆਪਣਾ ਪੁਰਾਤਨ ਚੱਲਦਾ ਆ ਰਿਹਾ ਸੀਗਾ ਵਿਗਿਆਨਿਕ ਲੀਹਾਂ, ਠੀਕ ਹੈ, ਅਤੇ ਉਸਰ ਰਹੇ ਪੱਛਮੀ ਸੱਭਿਆਚਾਰ, ਜਿਹੜਾ ਪੱਛਮੀ ਸੱਭਿਆਚਾਰ ਉਸਰ ਰਿਹਾ ਸੀ, ਉਹਦੇ ਨਾਲ ਕੀ ਹੋਇਆ, ਇਹਨਾਂ ਦੀ ਪਰੰਪਰਾਗਤ ਰਹਿਤਲ ਸੀ ਜਿਹੜੀ, ਉਹਨੂੰ ਝੰਜੋੜ ਸਿੱਟਤਾ, ਜਿਹੜਾ ਪਰੰਪਰਾਵਾਂ ਆਪਣੀਆਂ ਚੱਲਦੀਆਂ ਆਉਂਦੀਆਂ ਸੀ ਉਹਨੂੰ ਝੰਜੋੜ ਕੇ ਸਿੱਟਤਾ, ਠੀਕ ਹੈ, ਅਤੇ ਖੁੱਲ੍ਹੇਪਨ ਦਾ ਅਹਿਸਾਸ ਕਰਵਾਇਆ। ਜਿਵੇਂ ਆਪਾਂ ਹੁਣ ਪੰਜਾਬੀ ਦੇ ਵਿੱਚ ਕਈ ਕਹਿ ਦਿੰਦੇ ਆ ਹਜੇ ਵੀ ਕਿ ਆਪਾਂ ਕੀ ਰਹੇ ਨੇ, ਅੰਗਰੇਜ਼ਾਂ ਵਾਂਗੂ ਰਹਾਂਗੇ, ਉਹਨਾਂ ਦੇ ਕਹਿਣ ਦਾ ਮਤਲਬ ਇਹ ਹੁੰਦਾ ਕਿ ਉਹਨਾਂ ਦੇ ਜਿਹੜੇ ਕਾਨੂੰਨ ਬਣੇ ਆ ਜਾਂ ਉਹਨਾਂ ਦਾ ਜਿਹੜਾ ਥਿੰਕਿੰਗ ਕਹਿ ਲਓ ਜਿਹੜੀ ਉਹਨਾਂ ਦੀ ਚੱਲਦੀ ਆ ਰਹੀ ਹੈ, ਖੁੱਲ੍ਹੇ ਟਾਈਪ, ਜਿਵੇਂ ਸੁਤੰਤਰ, ਜਿਵੇਂ ਇੱਥੇ ਗੱਲ ਕੀਤੀ ਗਈ ਇੱਕ ਵਰਡ ਦੀ ਕਿ ਖੁੱਲ੍ਹੇਪਨ, ਖੁੱਲ੍ਹੇਪਨ ਨਾਲ ਰਹਿਣ ਦੀ ਇੱਥੇ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜਿਹੜਾ ਆਪਣਾ ਕਲਚਰ ਹੈ ਉਹਦੇ ਵਿੱਚ ਜਿਹੜੀਆਂ ਕਹਿ ਲਓ ਕਿ ਬਹੁਤ ਸਾਰੀਆਂ ਚੀਜ਼ਾਂ ਅਲੱਗ ਹੈ, ਖੁੱਲ੍ਹੇਪਨ ਤੋਂ ਬਹੁਤ ਸਾਰੀਆਂ ਚੀਜ਼ਾਂ ਅਲੱਗ ਹੈ। ਨੈਕਸਟ ਚੱਲਦੇ ਆਪਾਂ ਹੁਣ ਸਮਝ ਗਏ ਹੋਗੇ ਮੈਂ ਕੀ ਕਹਿਣਾ ਚਾਹ ਰਿਹਾ, ਅੰਗਰੇਜ਼ੀ ਭਾਸ਼ਾ ਅਤੇ ਸਾਹਿਤ ਦੇ ਸੰਪਰਕ ਨੇ ਨਵੇਂ ਗਿਆਨ ਵਿਗਿਆਨ ਤੱਕ ਸਾਡੀ ਰਸਾਈ ਕਰਵਾਈ। ਕੀ ਹੋਇਆ, ਅੰਗਰੇਜ਼ੀ ਭਾਸ਼ਾ ਨਾਲ ਜਦੋਂ ਆਪਾਂ ਹੋਂਦ ਵਿੱਚ ਆਏ, ਠੀਕ ਹੈ, ਆਪਣਾ ਜਿਹੜਾ ਪੋਜ਼ਿਟਿਵ ਪੁਆਇੰਟ ਮਿਲਿਆ ਜਿਹੜਾ ਅੰਗਰੇਜ਼ੀ ਭਾਸ਼ਾ ਦੇ ਨਾਲ, ਠੀਕ ਹੈ, ਉਹਦੇ ਨਾਲ ਕੀ ਹੋਇਆ, ਆਪਾਂ ਕੀ ਹੈ, ਸੰਪਰਕ ਦੇ ਨਵੇਂ ਗਿਆਨ ਵਿਗਿਆਨ ਤੱਕ ਸਾਡੀ ਰਸਾਈ ਹੋਈ, ਮਤਲਬ ਆਪਾਂ ਨੂੰ ਬਹੁਤ ਅੱਗੇ ਤੱਕ ਜਾਣਨ ਲੱਗ ਗਏ ਸੀ। ਜਿਵੇਂ ਹੁਣ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਆਪਾਂ ਨੂੰ ਹੁਣ ਵੀ ਕਾਫੀ ਜਿਹੜਾ ਆਪਾਂ ਵਿਚਰ ਚੁੱਕੇ ਹਾਂ, ਅੰਗਰੇਜ਼ ਵੀ ਕਈ ਵਾਰੀ ਕਹਿ ਦਿੰਦੇ ਆ ਆਪਾਂ ਨੂੰ ਸਰਦਾਰ ਜੀ ਨੂੰ ਵੇਖ ਕੇ ਕਿ ਬੱਲੇ ਬੱਲੇ, ਠੀਕ ਹੈ, ਉਹਨਾਂ ਦੇ ਕਹਿਣ ਦਾ ਮਤਲਬ ਇਹ ਹੁੰਦਾ ਕਿ ਅਸੀਂ ਪੰਜਾਬੀ ਨੂੰ ਮਿਲ ਕੇ ਆਏ ਹਾਂ, ਠੀਕ ਹੈ, ਕਲੀਅਰ ਹੋ ਰਿਹਾ ਮੈਂ ਕੀ ਕਹਿਣਾ ਚਾਹ ਰਿਹਾ। ਉਹ ਆਪਣੇ ਕਹਿ ਲਓ ਕਿ ਇਹੀ ਆਧੁਨਿਕ ਯੁੱਗ ਦਾ ਹੀ ਉਹ ਹਿੱਸਾ ਜਿਹੜਾ ਉਹ ਚੀਜ਼ ਹੁਣ ਚੱਲ ਰਹੀ ਹੈ। ਨੈਕਸਟ ਹੈ, ਇਸ ਟਾਕਰਵੇਂ ਸੱਭਿਆਚਾਰ ਨਾਲ ਮੁਕਾਬਲੇ ਅਤੇ ਸਾਂਝ ਦੇ ਨਵੇਂ ਪਹਿਲੂ ਉਭਰੇ, ਠੀਕ ਹੈ, ਜਿਹੜਾ ਜਦੋਂ ਦੋਵਾਂ ਦਾ ਟੱਕਰਾ ਹੋਇਆ ਸੀ ਅੰਗਰੇਜ਼ੀ ਸੱਭਿਆਚਾਰ ਅਤੇ ਪੰਜਾਬੀ ਸੱਭਿਆਚਾਰ ਦਾ, ਇਹਦੇ ਨਾਲ ਕੀ ਹੈ ਕਿ ਇਹਦੇ ਸਾਂਝ ਦੇ ਨਵੇਂ ਪਹਿਲੂ ਉਭਰੇ ਸੀ, ਕਿਵੇਂ, ਰੇਲ, ਡਾਕ ਤਾਰ ਅਤੇ ਹੋਰ ਨਵੀਨ ਵਸੀਲਿਆਂ ਨੇ ਸਾਡੀ ਜੀਵਨ ਗਤੀ ਵਿੱਚ ਤੇਜ਼ੀ ਲਿਆਂਦੀ। ਜਿਹੜਾ ਪੰਜਾਬੀ ਸੱਭਿਆਚਾਰ ਸੀ ਉਹਦੇ ਵਿੱਚ ਕੀ ਸੀ ਆਪਣੇ ਕੋਲ, ਕਿ ਆਪਾਂ ਖੇਤੀ ਕਰਨੀ ਹੈ, ਠੀਕ ਹੈ, ਟਰੈਕਟਰ ਵੀ ਨਹੀਂ ਸੀ, ਖੇਤੀ ਕਰਨੀ ਹੈ, ਹਲ ਵਾਹ ਰਹੇ ਹਾਂ ਬਲਦਾਂ ਨਾਲ, ਠੀਕ ਹੈ, ਇਹ ਸੀ ਆਪਣਾ ਪੰਜਾਬੀ ਸੱਭਿਆਚਾਰ, ਠੀਕ ਹੈ। ਜਦੋਂ ਇਹ ਦੋਵੇਂ ਮਿਕਸ ਹੋ ਗਏ ਅੰਗਰੇਜ਼ੀ ਅਤੇ ਪੰਜਾਬੀ ਸੱਭਿਆਚਾਰ, ਉਹਦੇ ਨਾਲ ਕੀ ਬਦਲਾਵ ਆਇਆ, ਰੇਲ, ਡਾਕ ਤਾਰ ਅਤੇ ਹੋਰ ਨਵੀਨ ਵਸੀਲਿਆਂ ਦਾ। ਨੈਕਸਟ ਹੈ, ਉਹਦੇ ਨਾਲ ਕੀ ਹੋ ਗਿਆ, ਗਤੀ ਤੇਜ਼ ਹੋ ਗਈ, ਹੁਣ ਜਿਵੇਂ ਹਲ ਤੋਂ ਆਪਾਂ ਟਰੈਕਟਰ ਨਾਲ ਹਲ ਵਾਹਣ ਲੱਗ ਗਏ, ਉਹ ਕੀ ਹੈ, ਇੱਕ ਇੰਗਲਿਸ਼ ਅੰਗਰੇਜ਼ੀ ਸੱਭਿਆਚਾਰ, ਇੰਗਲਿਸ਼ ਕਲਚਰ ਦਾ ਉਹ ਵੀ ਇੱਕ ਹਿੱਸਾ, ਠੀਕ ਹੈ, ਉਹ ਵੀ ਕਲਚਰ ਦੇ ਵਿੱਚ ਆਊ, ਕਲਚਰ ਸਿਰਫ ਇਹ ਨਹੀਂ ਹੁੰਦਾ ਕਿ ਨੱਚਲੇ ਗਾਲੇ, ਉਹ ਵੀ ਇੱਕ ਕਲਚਰ 'ਚ ਮੰਨਿਆ ਜਾਂਦਾ, ਠੀਕ ਹੈ, ਇਹ ਚੀਜ਼ਾਂ ਦਾ ਧਿਆਨ 'ਚ ਰੱਖਣਾ ਤੁਸੀਂ। ਇਸ ਤਰ੍ਹਾਂ ਅੰਗਰੇਜ਼ੀ ਸੱਭਿਆਚਾਰ ਨੇ ਪੰਜਾਬੀ ਸੱਭਿਆਚਾਰ ਵਿੱਚ ਮੂਲ ਨਵੇਂ ਪਰਿਵਰਤਨ ਲਿਆਂਦੇ। ਇਹ ਨਹੀਂ ਹੁੰਦਾ ਕਿ ਆਪਾਂ ਨੂੰ ਹਰੇਕ ਬੁਰਾ ਇੰਪੈਕਟ ਮਿਲਿਆ, ਉਹਦੇ ਨਾਲ ਕੀ ਹੈ, ਇੱਕ ਚੰਗਾ ਪਰਿਵਰਤਨ ਵੀ ਆਇਆ, ਠੀਕ ਹੈ, ਜਿਵੇਂ ਅੰਗਰੇਜ਼ਾਂ ਨੇ ਹੀ ਲਾਈਨਾਂ ਜਿਹੜੀਆਂ ਪਾਈਆਂ ਸੀ, ਆਪਣਾ ਰੇਲ ਸਾਰਾ ਕੁਝ ਉਹਨਾਂ ਨੇ ਸਟਾਰਟ ਕੀਤਾ ਸੀ। ਤਾਂ ਹੁਣ ਨੈਕਸਟ ਚੱਲਦੇ ਹਾਂ, ਜੇ ਆਪਾਂ ਉਹ ਇਹ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਆਪਾਂ ਪਿੱਛੇ ਚੱਲਣਾ ਸੀ ਜੇ ਉਹ ਅੰਗਰੇਜ਼ ਆਪਣੀਆਂ ਲਾਈਨਾਂ ਵਗੈਰਾ ਨਾ ਪਾ ਕੇ ਜਾਂਦੇ, ਕਿਉਂਕਿ ਆਪਣਾ ਜਿਹੜਾ ਕਲਚਰ ਸੀਗਾ ਉਹ ਆਪਾਂ ਨੂੰ ਇਹ ਚੀਜ਼ਾਂ ਅਲਾਓ ਹੀ ਨਹੀਂ ਕਰ ਰਿਹਾ ਸੀ ਉਸ ਵੇਲੇ ਦਾ, ਠੀਕ ਹੈ, ਹੁਣ ਤਾਂ ਬਹੁਤ ਬਦਲਾਵ ਆ ਚੁੱਕਿਆ। ਤਾਂ ਨੈਕਸਟ ਚੱਲਦੇ ਆਪਾਂ ਹੁਣ, ਇਸ ਤੋਂ ਬਾਅਦ ਪੰਜਾਬ ਨੂੰ 1947 ਵਿੱਚ ਭਾਰਤ ਦੀ ਵੰਡ ਸਮੇਂ ਦੋ ਹਿੱਸਿਆਂ 'ਚ ਵੰਡਤਾ ਸੀ, ਕਿਹੜਾ ਕਿਹੜਾ ਸੀ, ਇੱਕ ਤਾਂ ਸੀ ਪੰਜਾਬ ਭਾਰਤ ਵਾਲਾ ਅਤੇ ਇੱਕ ਸੀ ਪੰਜਾਬ ਪਾਕਿਸਤਾਨ ਦਾ, ਠੀਕ ਹੈ। ਆਹ ਸੀ ਆਪਣੇ ਅੱਜ ਦੇ ਤਿੰਨ ਯੁੱਗ ਜਿਹੜੇ ਮੇਨ ਆਪਾਂ ਗੱਲ ਕੀਤੀ ਹੈ ਪੰਜਾਬੀ ਸੱਭਿਆਚਾਰ ਦਾ, ਯੁੱਗਾਂ ਨਾਲ ਕੀ ਪ੍ਰਭਾਵ ਪਿਆ ਜਾਂ ਕਿਵੇਂ ਕਿਵੇਂ ਰਿਹਾ ਪੰਜਾਬੀ ਸੱਭਿਆਚਾਰ,
पहले च सी अपने को आरिया वाला, दूजे सी मुगल राज ते गुरु साहबाना वाला, तीजा सी अपना अंग्रेजा वाला। ठीक है, सारे बच्चों नूं आई थिंक क्लीयर हो गया होना। जिन्ना ये तुसी अंदर जाते जाओगे पंजाबी दे विच उन्ना ज़्यादा कह लो एक खूह है। ठीक है, जिन्ना ज़्यादा इन्हें अंदर जाओगे उन्ना ज़्यादा ही डूंगा होंदा जाना। ठीक है, तो बहुत बहुत शुक्रिया अपना कीमती समय देने वास्ते। जरूर दस्यो किवें लग्या, तो हम थोड़ा बोर नहीं होने देवे। जिहड़ा अपना तीजा इस टॉपिक का चैप्टर होगा, सॉरी लैक्चर होगा, उन्हें आप 30 MCQ लैके आवेंगे। ठीक है, बहुत बहुत शुक्रिया, बहुत बहुत धन्यवाद अपना कीमती समय देने वास्ते।